ਬੱਚੇ ਨੂੰ ਖਾਂਸੀ ਤੇ ਬੁਖਾਰ ਕਿਉਂ ਹੁੰਦਾ ਹੈ ਤੇ ਇਸ ਦੇ ਵਿੱਚ ਮਾਪਿਆਂ ਨੂੰ ਕੀ ਕਰਨਾ ਚਾਹੀਦਾ ਹੈ, ਜਾਣਾਂਗੇ ਇਸ ਵੀਡੀਓ ਰਾਹੀਂ। ਸਤਿ ਸ਼੍ਰੀ ਅਕਾਲ, ਮੇਰਾ ਨਾਮ ਡਾਕਟਰ ਲਵਪ੍ਰੀਤ ਸਿੰਘ ਹੈ। ਡਾਕਟਰ ਸੰਜੇ ਮੈਡੀਕੇਅਰ ਹਸਪੀਟਲ ਮੁਕਤਸਰ ਦੇ ਵਿੱਚ ਮੈਂ ਐਜ਼ ਅ ਚਾਈਲਡ ਸਪੈਸ਼ਲਿਸਟ ਕੰਮ ਕਰਦਾ ਹਾਂ। ਇਸ ਵੀਡੀਓ ਰਾਹੀਂ ਆਪਾਂ ਇਸ ਦੇ ਬਾਰੇ ਥੋੜੀ ਜੀ ਗੱਲ ਕਰਾਂਗੇ। ਸਭ ਤੋਂ ਪਹਿਲਾ ਸਵਾਲ ਹੈ ਕਿ ਬੱਚੇ ਨੂੰ ਖਾਂਸੀ ਕਿਉਂ ਹੁੰਦੀ ਹੈ। ਖਾਂਸੀ ਇੱਕ ਬੱਚੇ ਦਾ ਨਾਰਮਲ ਡਿਫੈਂਸ ਮੈਕੈਨਿਜ਼ਮ ਹੈ। ਜਦੋਂ ਵੀ ਕਿਸੇ ਤਰ੍ਹਾਂ ਦੀ ਬਲਗਮ ਬੱਚੇ ਦੀ ਛਾਤੀ ਦੇ ਵਿੱਚ ਪੈਦਾ ਹੋਏਗੀ ਜਾਂ ਕਿਸੇ ਵੀ ਤਰ੍ਹਾਂ ਦੀ ਇਰੀਟੇਸ਼ਨ ਹੋਏਗੀ ਤਾਂ ਰਿਸਪੌਂਸ ਦੇ ਵਿੱਚ ਬੱਚੇ ਨੂੰ ਖਾਂਸੀ ਹੁੰਦੀ ਹੈ। ਖਾਂਸੀ ਕਿਸੇ ਤਰ੍ਹਾਂ ਦੀ ਬਿਮਾਰੀ ਨਹੀਂ ਹੈ, ਇੱਕ ਬਿਮਾਰੀ ਦਾ ਲੱਛਣ ਹੈ। ਇਸ ਦੇ ਨਾਲ ਬੱਚੇ ਨੂੰ ਬੁਖਾਰ ਵੀ ਆ ਸਕਦਾ ਹੈ। ਦੂਸਰਾ ਸਵਾਲ ਖੜਾ ਹੁੰਦਾ ਹੈ ਕਿ ਬੱਚੇ ਨੂੰ ਬੁਖਾਰ ਕਿਉਂ ਹੁੰਦਾ ਹੈ ਔਰ ਕਿਸ ਬੁਖਾਰ ਨੂੰ ਬੱਚੇ ਨੂੰ ਬੁਖਾਰ ਕਿਹਾ ਜਾਂਦਾ ਹੈ। ਆਮ ਤੌਰ ਤੇ ਆਪਾਂ ਮਦਰ ਫਾਦਰ ਕੀ ਕਰਦੇ ਆ ਕਿ ਜਦੋਂ ਸਾਡਾ ਬੱਚਾ ਗਰਮ ਹੁੰਦਾ ਹੈ ਤਾਂ ਆਪਾਂ ਬੱਚੇ ਨੂੰ ਪੈਰਾਸੀਟਾਮੋਲ ਦੇ ਦਿੰਦੇ ਹਾਂ। ਇਸ ਤਰ੍ਹਾਂ ਨਹੀਂ ਹੁੰਦਾ। ਕੋਈ ਵੀ ਬੁਖਾਰ ਅਗਰ ਥਰਮਾਮੀਟਰ ਤੇ 100.4 ਤੋਂ ਉੱਪਰ ਦਿਖਾਇਆ ਜਾ ਰਿਹਾ ਹੈ ਤਾਂ ਉਸ ਨੂੰ ਆਪਾਂ ਬੁਖਾਰ ਮੰਨਦੇ ਹਾਂ। ਉਸ ਤੋਂ ਥੱਲੇ 99.9 99.8 ਜਾਂ 100 ਪੂਰਾ, ਇਸ ਨੂੰ ਬੁਖਾਰ ਨਹੀਂ ਕਿਹਾ ਜਾਂਦਾ ਹੈ। 6 ਮਹੀਨੇ ਤੋਂ ਘੱਟ ਬੱਚੇ ਨੂੰ ਬੁਖਾਰ ਜ਼ਰੂਰੀ ਨਹੀਂ ਹੈ ਕਿ ਥਰਮਾਮੀਟਰ ਤੇ ਆਵੇ। ਉਸ ਦੇ ਕੁਝ ਲੱਛਣ ਹੋ ਸਕਦੇ ਨੇ, ਜਿਵੇਂ ਕਿ ਬੱਚੇ ਦਾ ਰੋਈ ਜਾਣਾ, ਚੁੱਪ ਨਾ ਕਰਨਾ ਜਾਂ ਫਿਰ ਬੱਚੇ ਦਾ ਫੀਡ ਲੈਣਾ ਬੰਦ ਕਰ ਦੇਣਾ, ਤਾਂ ਉਸ ਦੇ ਵਿੱਚ ਬੱਚੇ ਨੂੰ ਬੁਖਾਰ ਮੰਨਿਆ ਜਾਂਦਾ ਹੈ ਔਰ ਆਪਾਂ ਉਸ ਨੂੰ ਬੁਖਾਰ ਦੀ ਦਵਾਈ ਦੇ ਸਕਦੇ ਹਾਂ। ਤੀਸਰਾ ਸਵਾਲ ਹੁੰਦਾ ਹੈ ਕਿ ਬੱਚੇ ਨੂੰ ਖਾਂਸੀ ਕਿਉਂ ਹੁੰਦੀ ਹੈ। ਖਾਂਸੀ ਦਾ ਮੋਸਟ ਕਾਮਨ ਜੋ ਕਾਰਨ ਹੈ ਉਹ ਵਾਇਰਲ ਮੰਨਿਆ ਜਾਂਦਾ ਹੈ, ਜੋ ਕਿ 3 ਤੋਂ 5 ਦਿਨ 'ਚ ਠੀਕ ਹੋ ਜਾਂਦੀ ਹੈ। ਆਮ ਤੌਰ ਤੇ ਉਸ ਨੂੰ ਕਿਸੇ ਵੀ ਤਰ੍ਹਾਂ ਦੀ ਦਵਾਈ ਦੀ ਜ਼ਰੂਰਤ ਨਹੀਂ ਹੁੰਦੀ ਹੈ। ਅਗਰ ਕੋਈ ਵੀ ਖਾਂਸੀ 5 ਦਿਨ ਤੋਂ ਜ਼ਿਆਦਾ ਰਹਿ ਰਹੀ ਹੈ ਜਾਂ ਬੁਖਾਰ 5 ਦਿਨ ਤੋਂ ਜ਼ਿਆਦਾ ਰਹਿ ਰਿਹਾ ਹੈ ਤਾਂ ਉਹ ਇੱਕ ਨਿਮੋਨੀਆ ਦੇ ਲੱਛਣ ਹੋ ਸਕਦੇ ਆ, ਜਿਸ ਦੇ ਲਈ ਸਾਨੂੰ ਚਾਈਲਡ ਸਪੈਸ਼ਲਿਸਟ ਨੂੰ ਦਿਖਾਉਣ ਦੀ ਜ਼ਰੂਰਤ ਹੁੰਦੀ ਹੈ। ਠੀਕ ਹੈ ਜੀ। ਕਿਸ ਤਰ੍ਹਾਂ ਦੇ ਜੋ ਖਾਂਸੀ ਹੈ ਉਸ ਦੇ ਵਿੱਚ ਸਾਨੂੰ ਡਾਕਟਰ ਕੋਲ ਲੈ ਕੇ ਆਉਣਾ ਚਾਹੀਦਾ ਹੈ ਬੱਚੇ ਨੂੰ। ਅਗਰ ਬੱਚੇ ਬਹੁਤ ਜ਼ਿਆਦਾ ਖਾਂਸੀ ਕਰ ਰਿਹਾ ਹੈ, ਨਾਲ ਉਲਟੀਆਂ ਕਰ ਰਿਹਾ ਹੈ, ਖਾਣਾ ਪੀਣਾ ਬੰਦ ਕਰ ਰਿਹਾ ਹੈ, ਸਾਹ ਲੈਣ ਦੇ ਵਿੱਚ ਤਕਲੀਫ ਹੋ ਰਹੀ ਹੈ ਜਾਂ ਬੱਚਾ ਸੁਸਤ ਹੋ ਰਿਹਾ ਹੈ, ਨਿਢਾਲ ਹੋ ਰਿਹਾ ਹੈ, ਤਾਂ ਉਸ ਦੌਰਾਨ ਸਾਨੂੰ ਡਾਕਟਰ ਨੂੰ ਇਮੀਡੀਏਟਲੀ ਦਿਖਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਕਿਸੇ ਵੀ ਤਰ੍ਹਾਂ ਦੀ ਖਾਂਸੀ ਦੀ ਆਵਾਜ਼ ਆ ਜਾਣਾ, ਬੱਚੇ ਦੀ ਸਲੀਪ ਦੀ ਡਿਸਟਰਬੈਂਸ ਹੋ ਜਾਣਾ ਜਾਂ ਬੱਚੇ ਦਾ ਜਾਂ ਰੰਗ ਹੈ ਉਹਦਾ ਪੇਲ ਪੈ ਜਾਣਾ, ਇਹ ਸਾਰਾ ਇੱਕ ਇੰਡੀਕੇਟਰ ਹੁੰਦਾ ਹੈ ਕਿ ਆਪਾਂ ਨੂੰ ਉਸੇ ਵੇਲੇ ਬੱਚੇ ਨੂੰ ਡਾਕਟਰ ਨੂੰ ਦਿਖਾਉਣ ਦੀ ਜ਼ਰੂਰਤ ਹੈ। ਜਦੋਂ ਬੱਚੇ ਨੂੰ ਖਾਂਸੀ ਚੱਲ ਰਹੀ ਹੈ, ਆਮ ਤੌਰ ਤੇ ਪਹਿਲੇ 3 ਦਿਨ ਆਪਾਂ ਇੰਤਜ਼ਾਰ ਕਰਦੇ ਹਾਂ। ਉਸ ਇੰਤਜ਼ਾਰ ਦੌਰਾਨ ਕੀ ਕਰਨਾ ਚਾਹੀਦਾ ਹੈ, ਕੀ ਨਹੀਂ ਕਰਨਾ ਚਾਹੀਦਾ, ਇਸ ਬਾਰੇ ਗੱਲ ਕਰਾਂਗੇ। ਬੱਚੇ ਨੂੰ ਅਗਰ ਖਾਂਸੀ ਹੋ ਰਹੀ ਹੈ, ਸਭ ਤੋਂ ਪਹਿਲੀ ਚੀਜ਼ ਹੈ ਬੱਚੇ ਨੂੰ ਬੈੱਡ ਰੈਸਟ ਹੋਣੀ ਚਾਹੀਦੀ ਹੈ। ਲਿਕੁਇਡ ਇਨਟੇਕ ਬੱਚੇ ਦੀ ਜ਼ਿਆਦਾ ਹੋਣੀ ਚਾਹੀਦੀ ਹੈ। ਕਮਰੇ ਦਾ ਜੋ ਤਾਪਮਾਨ ਹੈ ਉਹ ਬਿਲਕੁਲ ਨਾਰਮਲ ਹੋਣਾ ਚਾਹੀਦਾ ਹੈ। ਠੀਕ ਹੈ। ਔਰ ਬੱਚੇ ਨੂੰ ਬਾਰ-ਬਾਰ ਆਪਾਂ ਬੁਖਾਰ ਨੂੰ ਚੈੱਕ ਕਰਦੇ ਰਹਿਣਾ। ਸਪੈਸ਼ਲੀ ਨਾਈਟ ਟਾਈਮ ਤੇ ਉੱਠ ਕੇ ਬੱਚੇ ਨੂੰ 2 ਤੋਂ 3 ਵਾਰ ਜ਼ਰੂਰ ਚੈੱਕ ਕਰੋ ਕਿ ਬੱਚੇ ਨੂੰ ਬੁਖਾਰ ਤੇਜ਼ ਤਾਂ ਨਹੀਂ ਹੋ ਰਿਹਾ ਹੈ। ਔਰ ਨਾਰਮਲ ਸਲਾਈਨ ਡ੍ਰੌਪਸ ਵੀ ਬੱਚੇ ਨੂੰ ਆਪਾਂ ਪਾ ਸਕਦੇ ਹਾਂ। ਕੀ ਨਹੀਂ ਕਰਨਾ ਚਾਹੀਦਾ, ਕਿਸੇ ਵੀ ਤਰ੍ਹਾਂ ਦਾ ਵੇਪਰ ਅਬ ਨਹੀਂ ਲਗਾਉਣਾ ਚਾਹੀਦਾ। ਕਿਸੇ ਵੀ ਤਰ੍ਹਾਂ ਦੀ ਖਾਂਸੀ ਦੇ ਵੇਲੇ ਉਸੇ ਵੇਲੇ ਨੈਬੂਲਾਈਜ਼ਰ ਦੇਣਾ ਚਾਹੀਦਾ। ਕਿਸੇ ਵੀ ਤਰ੍ਹਾਂ ਦੀ ਹੌਟ ਵਾਟਰ ਬੋਟਲ ਦਾ ਯੂਜ਼ ਜਿਹੜਾ ਉਹ ਨਹੀਂ ਕਰਨਾ ਚਾਹੀਦਾ। ਹੁਣ ਆਉਂਦਾ ਹੈ ਕਿ ਕੀ ਆਪਾਂ ਬੱਚੇ ਨੂੰ ਨੇੜੇ ਦੀ ਕੈਮਿਸਟ ਦੀ ਦੁਕਾਨ ਤੋਂ ਜਾਂ ਕਿਸੇ ਵੀ ਤਰ੍ਹਾਂ ਦੀ ਦੁਕਾਨ ਤੋਂ ਐਂਟੀਬਾਇਓਟਿਕਸ ਲੈ ਕੇ ਦੇ ਕੇ ਬੱਚੇ ਦੀ ਖਾਂਸੀ ਠੀਕ ਕਰ ਸਕਦੇ ਹਾਂ। ਦੇਖੋ, ਬਹੁਤ ਤਰ੍ਹਾਂ ਦੀ ਖਾਂਸੀ ਦੇ ਵਿੱਚ ਆਮ ਤੌਰ ਤੇ ਐਂਟੀਬਾਇਓਟਿਕ ਦੀ ਜ਼ਰੂਰਤ ਨਹੀਂ ਹੁੰਦੀ ਹੈ ਬੱਚੇ ਨੂੰ। ਔਰ ਦੂਸਰੀ ਚੀਜ਼ ਇਹ ਹੁੰਦੀ ਹੈ ਕਿ ਆਪਾਂ ਜੋ ਪੀਡੀਆਟ੍ਰਿਕਸ ਦੇ ਵਿੱਚ ਹੈ ਕਿ ਬੱਚੇ ਨੂੰ ਡੋਜ਼ ਦੀ ਪਰਫੈਕਟ ਡੋਜ਼ ਦੇਣੀ ਹੁੰਦੀ ਹੈ। ਸਪੋਜ਼ ਥੋੜ੍ਹੇ ਦਿਨ ਪਹਿਲਾਂ ਹੀ ਇੱਕ ਪੇਰੈਂਟਸ ਸੀਗੇ ਜਿਨ੍ਹਾਂ ਨੇ ਆਪਣੇ ਬੱਚੇ ਨੂੰ ਜਦ ਕਿ ਉਹਦੀ ਪੈਰਾਸੀਟਾਮੋਲ ਸਿਰਫ 3 ml ਬਣਦੀ ਸੀ, ਪਰ ਉਹਨਾਂ ਨੇ ਆਪਣੇ ਬੱਚੇ ਨੂੰ 6 ml ਦਿੰਦੇ ਰਹੇ ਕਿਉਂਕਿ ਬੁਖਾਰ ਜ਼ਿਆਦਾ ਆ ਰਿਹਾ ਸੀਗਾ। ਤਾਂ ਉਸ ਚੀਜ਼ ਦਾ ਨੁਕਸਾਨ ਇਹ ਹੋ ਗਿਆ ਕਿ ਬੱਚੇ ਦਾ ਲੀਵਰ ਫੇਲੀਅਰ ਹੋ ਗਿਆ ਔਰ ਬੱਚੇ ਦੀ ਜਾਨ ਨੂੰ ਖਤਰਾ ਬਣ ਗਿਆ। ਸੋ ਇਸੇ ਤਰ੍ਹਾਂ ਬੱਚੇ ਦੀ ਡੋਜ਼ ਐਡਜਸਟਮੈਂਟ ਤੋਂ ਬਿਨਾਂ ਦਵਾਈ ਨਹੀਂ ਦੇਣੀ ਚਾਹੀਦੀ। ਸਿੰਪਲ ਸਾਨੂੰ ਇੰਤਜ਼ਾਰ ਕਰਨਾ ਚਾਹੀਦਾ। ਅਗਰ ਸਾਨੂੰ ਲੱਗ ਰਿਹਾ ਕਿ ਬੱਚੇ ਦੀ ਖਾਂਸੀ ਨੂੰ 3 ਦਿਨ ਤੋਂ ਜ਼ਿਆਦਾ ਹੋ ਗਿਆ ਤਾਂ ਉਸੇ ਟਾਈਮ ਚਾਈਲਡ ਸਪੈਸ਼ਲਿਸਟ ਨੂੰ ਦਿਖਾ ਕੇ ਪ੍ਰੋਪਰ ਦਵਾਈ, ਪ੍ਰੋਪਰ ਡੋਜ਼ ਕਿੰਨੇ ਦਿਨ ਦੇਣੀ ਹੈ, ਕੀ ਕਰਨਾ ਹੈ, ਉਸ ਬਾਰੇ ਜਾਣਕਾਰੀ ਲੈਣੀ ਚਾਹੀਦੀ ਹੈ। ਇੱਕ ਸਵਾਲ ਆਉਂਦਾ ਹੈ ਕਿ ਨੈਬੂਲਾਈਜ਼ਰ ਦੇਣਾ ਚਾਹੀਦਾ ਹੈ ਬੱਚੇ ਨੂੰ। ਨੈਬੂਲਾਈਜ਼ਰ ਦੇ ਸਕਦੇ ਹੋ ਪਰ ਘਰ ਦੇ ਵਿੱਚ ਨਹੀਂ। ਨੈਬੂਲਾਈਜ਼ਰ ਜੋ ਹਸਪਤਾਲ ਦੇ ਵਿੱਚ ਆਕਸੀਜਨ ਦੇ ਨਾਲ ਹੈ ਉਹੀ ਦਿੱਤਾ ਜਾਂਦਾ ਹੈ। ਜੋ ਘਰ ਨੈਬੂਲਾਈਜ਼ਰ ਦੀ ਮਸ਼ੀਨ ਹੈ ਉਸ ਦੇ ਨਾਲ ਬੱਚੇ ਨੂੰ ਨੈਬੂਲਾਈਜ਼ਰ ਦੇਣਾ ਬਹੁਤ ਜ਼ਿਆਦਾ ਹਾਨੀਕਾਰਕ ਹੈ, ਕਿਉਂਕਿ ਉਸ ਦੇ ਵਿੱਚ ਨੈਬੂਲਾਈਜ਼ਰ 'ਚ ਡਬਲ ਦਾ ਡੋਜ਼ ਆਫ ਮੈਡੀਸਿਨ ਹੁੰਦੀ ਹੈ
ਉਹ ਉਸ ਟਾਈਮ ਯੂਜ਼ ਹੁੰਦੀ ਹੈ ਜਦੋਂ ਬਹੁਤ ਜ਼ਿਆਦਾ ਬੱਚੇ ਨੂੰ ਸਾਹ ਦੀ ਤਕਲੀਫ ਹੁੰਦੀ ਹੈ ਔਰ ਉਹ ਹਸਪਤਾਲ ਦੇ ਵਿੱਚ ਆਪਾਂ ਆਕਸੀਜਨ ਦੇ ਨਾਲ ਦੇ ਕੇ ਬੱਚੇ ਨੂੰ ਠੀਕ ਕਰੀਦਾ ਹੈ। ਉਸ ਨੂੰ ਆਪਾਂ ਘਰੇ ਇਸਤੇਮਾਲ ਕਰਦੇ ਰਵਾਂਗੇ ਤਾਂ ਜਦੋਂ ਸਾਡੇ ਬੱਚੇ ਨੂੰ ਕਿਸੇ ਟਾਈਮ ਐਕਚੁਅਲੀ ਨੈਬੂਲਾਈਜ਼ਰ ਦੀ ਜ਼ਰੂਰਤ ਹੋਏਗੀ ਤਾਂ ਫਿਰ ਆਪਾਂ ਦੇ ਨਹੀਂ ਪਾਵਾਂਗੇ। ਬੱਚਾ ਨੂੰ ਸਾਹ ਦੀ ਮਸ਼ੀਨ ਦੀ ਜ਼ਰੂਰਤ ਪੈ ਸਕਦੀ ਹੈ, ਮੂੰਹ 'ਚ ਫੰਗਸ ਉੱਗ ਸਕਦੀ ਹੈ ਜਾਂ ਬੱਚੇ ਨੂੰ ਵੈਂਟੀਲੇਟਰ ਦੀ ਜ਼ਰੂਰਤ ਵੀ ਪੈ ਸਕਦੀ ਹੈ। ਸੋ ਨੈਬੂਲਾਈਜ਼ਰ ਇੱਕ ਤਲਵਾਰ ਦੀ ਤਰ੍ਹਾਂ ਤੁਹਾਡੇ ਬੱਚੇ ਦੇ ਉੱਪਰ ਲਟਕ ਰਿਹਾ ਹੈ। ਇਸ ਨੂੰ ਘਰੇ ਦੇਣਾ ਬੰਦ ਕਰਨਾ ਚਾਹੀਦਾ ਹੈ। ਹੋਰ ਕੀ ਧਿਆਨ ਰੱਖਣਾ ਚਾਹੀਦਾ ਹੈ? 6 ਮਹੀਨੇ ਤੋਂ ਘੱਟ ਬੱਚਾ ਹੈ ਤੇ ਉਹਨੂੰ ਮਾਂ ਦਾ ਦੁੱਧ ਦੇਣਾ ਚਾਹੀਦਾ। ਕਿਸੇ ਵੀ ਤਰ੍ਹਾਂ ਦੀ ਬੋਤਲ ਤੋਂ ਉਹਨੂੰ ਦੂਰ ਰੱਖੋ। ਬੋਤਲ ਦਾ ਦੁੱਧ, ਬੋਟਲ ਜੋ ਨਿੱਪਲ ਹੈ ਉਹਨੂੰ ਜਿਸ ਨਾਲ ਮਰਜ਼ੀ ਸਾਫ਼ ਕਰ ਲਓ, ਉਹ ਬੱਚੇ ਲਈ ਨੁਕਸਾਨਦੇਹ ਮੰਨਿਆ ਜਾਂਦਾ ਹੈ। ਕਿਸ ਤਰ੍ਹਾਂ ਪ੍ਰੀਵੈਂਟ ਕਰ ਸਕਦੇ ਹਾਂ ਆਪਾਂ ਇਸ ਚੀਜ਼ ਨੂੰ? ਪ੍ਰੀਵੈਂਸ਼ਨ ਲਈ ਆਪਾਂ ਬੱਚੇ ਨੂੰ ਵੈਕਸੀਨੇਸ਼ਨ 6 ਮਹੀਨੇ ਤੇ ਫਲੂ ਜਾਂ ਟਾਈਫਾਇਡ ਦੀ ਵੈਕਸੀਨੇਸ਼ਨ, ਬ੍ਰੈਸਟ ਫੀਡ ਕਰਾਉਣੀ ਆ ਜੇ 6 ਮਹੀਨੇ ਤੋਂ ਘੱਟ ਹੈ। ਤੇ ਅਗਰ ਕਿਸੇ ਨੂੰ ਖਾਂਸੀ ਜ਼ੁਕਾਮ ਹੈ ਤਾਂ ਬੱਚੇ ਨੂੰ ਉਸ ਤੋਂ ਦੂਰ ਰੱਖਿਆ ਜਾਵੇ ਤਾਂ ਇਸ ਖਾਂਸੀ ਜ਼ੁਕਾਮ ਨੂੰ ਆਪਾਂ ਬਚਾ ਸਕਦੇ ਹਾਂ। ਜੇ ਤੁਹਾਡੇ ਬੱਚੇ ਨੂੰ ਕਿਸੇ ਵੀ ਤਰ੍ਹਾਂ ਦੀ ਖਾਂਸੀ ਜ਼ੁਕਾਮ ਚੱਲ ਰਹੀ ਹੈ ਜਾਂ ਉਸ ਨੂੰ ਕੋਈ ਸਾਹ ਲੈਣ 'ਚ ਦਿੱਕਤ ਹੈ ਤਾਂ ਤੁਸੀਂ ਸਾਨੂੰ ਡਾਕਟਰ ਸੰਜੇ ਮੈਡੀਕਲ ਹਸਪੀਟਲ ਮੁਕਤਸਰ ਦੇ ਵਿੱਚ ਦਿਖਾ ਸਕਦੇ ਹੋ। ਧੰਨਵਾਦ।